ਸਮਝ ਤਾਂ ਆ ਗਈ ਮੈਨੂੰ ਤੇਰੀ ਯਾਰ ਗੱਲ ਦੀ। ਬਸ ਇਹਨਾਂ ਤੋਂ ਬਹੁਤ ਥੋੜਾ ਜਿਹਾ ਹੋਰ ਵਿਖਾ ਦੇ ਆ। ਹੋਰ ਇਹਨੂੰ ਹੁਣ ਕਰਨ ਵਾਲਾ ਕੱਖ ਭਾਈ ਤਾਂ ਪਿੱਛੇ ਫੇਰ ਦੇਖਦੇ ਨੇ ਆ ਜਿਹੜਾ तेल ला दे। ਇਹਦੇ ਪੁਰਜ਼ੇ ਨੂੰ ਤੇਲ ਤੂੰ ਲਾ ਲਓ। हम बत्ती तो बगैर ही स्टार्ट है दीवा बत्ती ला ला तो सारे तो बेहतर होगा। ਬੱਤੀ ਲਾਉਣੀ ਹੈ ਤੇ ਬਹੁਤ ਅੱਛੀ ਗੱਲ ਆ। हाँ ਘਾਟਾ ਦੇ ਲੈ ਹੁਣ ਵੀ ਨਾ ਪੂਰਾ ਐਂਟਰੀ ਰਹਿ ਗਈ ਆ। ਬਸ ਅਸੀਂ ਤਾਂ ਦਿਖਾਉਣਾ ਵਾ ਵੀ ਇਦਾਂ ਕੰਮ ਹੁੰਦੇ ਆ। ਬਸ ਇਦਾਂ ਕੰਮ ਹੁੰਦੇ ਆ। ਚੱਲੀਏ ਸਮਝ ਉਹ ਅੱਟੇ ਚੱਕ ਰੱਖ ਬਾਹਰ ਦਾਣੇ ਪੀ ਮਾੜੇ ਮਾੜੇ ਇਦਾਂ ਹੋ ਜਾ। ਓਏ ਸੰਨੀ ਕਿੱਥੇ ਆ कहाँ ਸੰਨੀ ਸੰਨੀ ਮਤਲਬ ਸ਼ਰੀਫ ਦੇਖੋ, ਪਿਸਟਨ ਦੇਖੋ ਭੈਣ ਚੋ। ਉਹ ਕਿਹੜਾ ਨੂੰ ਆਉਗਾ ਬੋਲ ਇਹ ਉਹ ਫਿਲਮ ਬਣਾ ਰਹੇ ਸੀ। ਹਾਂਜੀ ਫਿਲਮ ਚੇਣਾ ਹੈ ਕੀ ਨਹੀਂ ਨਹੀਂ ਇਸੇ ਆਪਣੇ ਕੋਲ ਰੱਖੋ। ਚਲੋ ਆਓ ਫਿਰ पेट्रोल भी लगाते हैं ਨਹੀਂ ਹੁਣ हम चली जाते हैं वैसे ਚਲਦੀ ਪਈ ਹੈ ਨਾ। हमारे साथ चलना मोटर का पता चला डाल लेंगे देखना है ਸਟਾਰਟ ਕਰਾਉਣ ਵਾਲੇ ਬੰਦੇ ਦੋ ਆ, ਟੈਨਸ਼ਨ ਨਹੀਂ ਲੈਣੀ। ਚੱਲ ਆ ਜਾ ਆ ਚਾਰ ਸਭ ਤੋਂ ਵਧੀਆ ਆ हाँ ਆ ਸਭ ਤੋਂ ਤੁਹਾਨੂੰ ਕਹਿੰਦਾ ਫਿਰ 2 ਮਿੰਟ ਠਹਿਰ ਜਾਂਦੇ ਇਹ ਅਸੀਂ ਚਾਹੁੰਦੇ ਸੀ ਕਿ ਇਹ ਹੋਵੇ ਜਾਂਦਾ। ਇਹ ਤਾਂ ਹੋਵੇ ਅੱਛਾ ਲੈ ਇੱਕ ਵਾਰੀ ਹੋਰ ਕਰਾ ਦੀ ਕਰਾਵਾ ਛੱਡ ਆਇਓ। ਛੱਡ ਐਂ ਦੱਸ ਛੱਡ ਛੱਡ ਅਜੇ ਨਹੀਂ ਆ